दोस्तों आज जिहड़े पंजाब दे हालात ने इन्हां पंजाब दे हालातां दे विच ज़्यादातर लोग इह गल सोचदे ने कि आखिर पंजाब दे विच राज है किहदा। गैंगस्टर गैंगिज़म पंजाब दे विच वड्डे पद्धर उत्ते भर हुआ है। आम आदमी पार्टी की सरकार अपने तरीके दे नाल ट्रीट करन दी इहनां नूं कोशिश कर रही है। दूजे पासे कई उह वी ग्रुप हैगे ने, सब ग्रुप हैगे ने जिहड़े अलग अलग तौर ते धर्मां दे विचों निकल के अपने मुताबक अपनी डेफिनेशन मुताबक जो अगे वध रहे ने। जिवें जदों आपां गैंगस्टर दी गल करदे आ तां पिछले थोड़े महीनों के विच किड्डे वड्डे वड्डे कतल हो गए, जिवें सिद्धू मूसेवाला का कतल हो गया, सुधीर सूरी का कतल हो गया, उस तो बाद प्रदीप इंसा का कतल हो गया। भावें प्रदीप इंसा की कतल की जिम्मेवारी जी है सिद्धू सिद्धी गोल्डी बराड़ कहता कि यह कतल असीं करवाया। उस तो बाद कांग्रसी एक लीडर हैगा मांड, उन्होंने भी धमकी आती है पुलिस वालों सिक्योरिटी दे के नज़रबंद कर लिया जाता। जदों पंजाब सरकार को लगता कि इन घटनावां की असं रोक नहीं पाए कि साढ़े पुलिस का फेलियर हो गया, साढ़े प्रशासन का फेलियर हो गया, तो वड्डे पद्धर उत्ते जिहड़े पुलिस वड्डे अधिकारी हैगे ने आई पी एस लैवल दे उन्होंने तबादले करते जाते हैं, कई थले करते जाते हैं, कईयों नूं प्रमोशनां दे के अपने तरीके रल नवाजिया जाता। खास करके जिवें पटियाला की घटना हुई सी उदों भी जिहड़ा पटियाला का प्रशासन दी सी उह वड्डी पद्धर उत्ते बदलदा गया सी, इवें बीते कल भी प्रशासन जिहड़ा हैगा उह बदलिया गया। हुण आम आदमी पार्टी सरकार सोचदी कि जेकर जिहड़े लाइसेंसी हथियार हैगे ने उन्हां नूं वेरीफाई कर लईए, उन्हां च घाट वाध कर लईए, आपां हो सकदा कि पंजाब दे विच जिहड़े अपराध वह घट हो जाए। दूजे पास एक गल चलती है कि जिहड़ा अपना सिंगिंग कल्चर है पंजाब के नौजवान मुंडे कुड़ियां गीत गाउंदे ने कि अपने हथियारों के जिहड़ी गीतां की यह वरतों हैगी है, वह हथियारों की वरतों हैगी है, ज़्यादा करते हैं उस वरतों शब्द यह जो भड़काऊ होंगे ने जिदे नाल पंजाब की नौजवानी भड़कती है तो अगे जा के वह गलत राह ते पैंदी है। हथियार ते गीतां नूं सरकार अपने तरीके नाल वेरीफाई करेगी, उस तों बाद कोई यस नो करेगी कि गैंगिज़म दे पिछे आही हथ है, पंजाब नूं कौन चला रहा, पंजाब नूं गैंगस्टर चला रहे हैं, क्योंकि गोल्डी बराड़ कहिंदा कि 7 साल सानूं डिग दिन हो गया सी कि इंसाफ नहीं मिलिया हैगा, इस करके असीं प्रदीप इंसा दा जिहड़ा हैगा कतल करदा, जेकर सानूं अगे वी इंसाफ नहीं मिलणगे तां असीं इदां ही कतल करांगे। होर जिहड़े गैंगस्टर हैगे ने उह वी इह गल कहिंदे ने कि जेकर अपने तरीके नाल फिर असीं इंसाफ ले लांगे सरकारां दे जी हथ खड़े ने, कि सचमुच सरकारां दे हथ खड़े ने। इसे मसले ते गल्लबात करन दे लई साडे नाल प्रोफेसर वेरीफाई कर लिए गीतां दी कहिंदे इक वड्डी भूमिका हैगी है, उस तों बाद इक प्लान हैगा कि गैंगस्टर ते वड्डी कारवाई कर सकदी जिवें खास करके गोल्डी बराड़ हो गया जां होर वी इहनां नूं वी पंजाब सरकार ठोक सकदी है, पर जिहड़ा पंजाब सरकार दा पैमाना हैगा कि इस तरीके मैं इनू थोड़ा जा पछोकड़ च गल करूँगा, एक अपने सिद्धांत की एक गल करांगे आपां प्रैक्टिस की। सिद्धांत की गल ये है कि जिहड़ा पदार्थवादी युग है ये इस दे विच समय समय दियां सरकारां अपने तरीके नाल कल्चर नू काबू करन लई कल्चर दे नवे चिन्ह खड़े करन लई एक वर्तारा सिरजदियां ने, उस वर्तारे दे विच लोक कल्चर दे विच ओ चीज़ां नूं वैल्यू करदे ने, उन्हां कदरां कीमतां नूं जे आपां कहीए उत्साह दिंदे ने जिहड़ियां पदार्थवाद नूं प्रमोट करदियां ने, पदार्थवाद नूं उत्साह दिंदियां ने। जिवें अज दे जमाने च नौजवान बच्चियां नूं जिहड़ा तां हैगा एक साडी केंद्रीय सरकार, केंद्रीय सरकार दा इक्को जोर लग्या वी इक्को देश इक्को भाषा इक्को झंडा इक्को बोली इक्को करंसी, उह सारा है कि बेसिकली उह पदार्थवादी युग दे विच मार्केट ते कब्जा करन दा इक मैथड है। इस तरह जिहड़ियां स्टेट दियां सरकारां ने उह वी युग पदार्थवादी है, उन्हां नूं भी पदार्थवादी युग दे विच जिहड़ी मार्केट की लड़ाई है उस दे विच उन्हां दा भी दिल करदा है किसे तरह टोटल बिजनेस ते साडा कब्जा हो जावे। टोटल बिजनेस ते कब्जा तद ही होएगा जे जिहड़ियां पहलां समाज दे विच सिरजियां होईयां कदरां कीमतां ने जिहड़ियां उह सारे सिस्टम दे मूहरे आ जांदियां ने, जे उह हौली हौली करके पलीत हो जाण ते समाप्त हो जाण। हुण जिवें आपां कहीए छोटियां गल्लां ने, लड़कियां दा लिबास है हुण भावें उहदे च खुल आ गई पर उह गीतां च गीतां दे जिहड़े आइकोन सी उह लड़कियां
वो गीतां ते फिल्मां दे विच उदां दीआं लड़कियां दिखा दिखा के वो सारा जिहड़ा जिन्हों आप फैशन कहने उन्होंने प्रभावित करके असी सारे उदां दे कपड़े लागे पाउण इहदा मतलब उन्हां दे कब्जे च एक तरीके नाल उन्होंने जिहड़ा समाजिक सभ्याचार है उहदे ते कब्जा करके उहदे सारे चिन्ह बदल ले ने। इस तरह ही एक जमाना सी साढ़े सभ्याचार दे विच भी जिउणे मोड़ दी गाथा गाई जांदी है जदों कि जिउणा मोड़ एक डाकू सी। इदां दे कई सारे चले जाओ राजस्थान च चले जाओ जां उत्तर प्रदेश मध्य प्रदेश इत्थे भी जिवें अपने बारह गाईआं जांदियां सी डाकूआं दीआं उत्थे भी जिहड़े डकैत सी उन्हां दीआं वारह गाईआं जांदियां सी उन्हां नूं गाउण तों बाद आनंद लिया जांदा सी। साढ़े पंजाब दे विच इक सुच्चा सिंह सूरमा बड़ा मशहूर हो गया जदों कि जे आपां उहनूं देखिए सुच्चा सिंह सूरमे दी समाज नूं कोई कंट्रीब्यूशन नहीं हैगी मतलब फिर भी मतलब सिर्फ इन्नी कु गल पिछे कि उस दी भरजाई नूं उन्हां दे पिंड दा कोई बंदा लै जांदा है आपदे जोर नाल उहदे भरा दे हत्थों खोह के उहने कतल करता। हुण इहदे विच सुच्चा सिंह दी समाज नूं की मतलब एड्डी वड्डी जे कहीए कोई भी देण है जिहदे करके असीं उहदीआं कथावां गा रहे हां। पर क्योंकि लोकां नूं इह दो सिधांत ने जिहड़े तां जिवें फिल्मां वाले ने उह तां इह कहिंदे ने कि असीं उही कुछ परोसांगे जो लोग पसंद करनगे पर नहीं एक सिधांत यह है कि लोग बेचारे भोले भाले उही पसंद कर लेंदे ने जिहड़ा उन्हां दे मूहरे परोसिया जा रहा है। सो यह एक बहुत ही चलाकी नाल सिरजिया वरतांत है जिहड़ा गैंगस्टरवाद है इहनूं जिवें जिवें गीतां च कह लो फिल्मां च कह लो जिवें जिवें उहनूं प्रमोट किया जाता है हौली हौली लोग उहनूं अपना आइकन अपना एक कह लो चिन्ह समझण लग जांदे ने तो उस चों उन्हां नूं आनंद आउंदा है। थोड़ी जी एग्जाम्पल जे मैं तुहाडे सामने लिआऊंगा कि पहलां जदों मैं यंग सी कह लो 40 साल पहलां उदों फिल्मां दे विच अक्सर इदां मतलब सिगरट ला के छल्ले छड़दा होया हीरो सामने आउंदा सी दारू शराब पीण दा कल्चर फिल्मां च अक्सर सी जुआ खेडण दा अक्सर सी पर हौली हौली एक कानून पास करके उन्होंने समाप्त करता सरकारां ने कि जिहड़े इह चिन्ह ने इह वी तां सरकारां समाप्त कर सकदियां ने पर जिन्ना चिर इहनां नूं सूट करदा है उह इहदे बदले च लोकां नूं संकेत मात्र भी दिखाया जा सकदा कि उह चिट्टे दे आदी हो गए नशियां दे आदी हो गए परंतु उहनूं इदां दिखा दिखा के ठीक है कि नहीं इस तरह लड़कियां दे पिछे कोई फिल्म ले लो मतलब उन्हां दा पक्का पंजाबी फिल्मां दा स्पैशली पक्का ही एक पैटर्न दिखाता भी जी इदां करो पहलां एक कुड़ी दे पिछे लगो उह तो जवाब मिल जूगा फिर दो तीन मित्रां नूं गुंडे बना के उहदे पिछे लाओ फिर जदों पिछे लाएंगे उहदे सामने गुंडे दी कटाई करो फिर कुड़ी तुहाडे नाल लव करूगी मतलब इह पक्का मॉडल बनाता। इस करके हो सकदा बहुत सारी जनता ये मैथड अपनाउंदी भी होवे ये भी पॉसिबिलिटी पई है ना असर पैंदा। दूसरा कोई सीरीयल ले लो जदों वो सीरीयल दे विच दिखाया जाता है कि जी एक बच्चा किडनैप कर लिया उहदी 300 करोड़ फरौती मंग ली उहदी 500 करोड़ फरौती मंग ली पदार्थवादी युग दे विच नौजवानां दा दिल करदा है कि असीं रातों रात अमीर बणीए रातों रात अमीर बनण लई जदों उहनां नूं लगदा है कि शायद आ जिहड़ा क्रिमिनल पाथ है क्राइम का रस्ता है ये तो चल के हो सकता असी रातों रात अमीर बन जाइए तो उन्होंने बहुत सारे जेडे क्रिमिनल होए वह पोलीटिशियन ने थपड़ा दे के अपने नाल ले ले उन्होंने अप मैं इतने एक पोलीटिकल पार्टी की नहीं गल करता सारिया पोलीटिकल पार्टीज़ के उदा के बंद की जरूरत है तो उन्होंने वह जे बंद वरत्या तो वह बंद बाद कई थावान से ये पक्ष सामने आए ने भी उन्होंने टिकटा भी मिल गई ने मतलब इतों तक कि हिंदुस्तान का गृह मंत्री होवे बंदा ते उहदे मुंडा ऐ कार चढ़ा दे उहनूं कोई पुछे ना ते नाले पता लगे भी अज तो 20 साल पहला एक होर कतल केस च फसया होया वो ते उहदा कोई फैसला नहीं हो रहा तो फिर क्यों नहीं लगेगा लोगों भी इदा के कम करन नाल आपां नूं शोहरत भी मिलती है आपां नूं पैसा भी मिलता है आपां नूं इज्जत भी मिलती है। सो इस किस्म नाल पदार्थवादी युग दे विच चीज़ां सारियां जानबुझ के फैलाईआं जांदियां ने फिल्मां दे विच गीतां दे विच
ਜਿਹੜੀ ਉਹ ਹਥਿਆਰਾਂ ਦੀ ਨਮਾਇਸ਼ ਲੱਗਦੀ ਹੈ ਅਤੇ ਕੁਦਰਤੀ ਹੈ ਉਹਦਾ ਦੇਖੋ ਪ੍ਰਭਾਵ ਤਾਂ ਲੋਕਾਂ 'ਤੇ ਆਏਗਾ। ਕਹਿੰਦੇ ਨੇ ਨਾ ਕਿ ਜਿਹੜਾ ਸਾਹਿਤ ਹੈ, ਚਾਹੇ ਉਹ ਸਾਹਿਤ ਦੇ ਰੂਪ 'ਚ ਫਿਲਮਾਂ ਹੋਣ, ਚਾਹੇ ਨਾਵਲ ਹੋਣ, ਚਾਹੇ ਗੀਤ ਹੋਣ, ਜੋ ਕੁਛ ਚਿੰਨ੍ਹ ਬਿੰਬ ਉਹਦੇ ਵਿੱਚ ਦਿਖਾਈ ਦੇਣਗੇ ਲੋਕਾਂ ਨੂੰ ਉਹ ਚੰਗੇ ਲੱਗਣ ਲੱਗ ਜਾਂਦੇ ਨੇ, ਲੋਕ ਉਹਦੇ ਪਿੱਛੇ ਲੱਗ ਜਾਂਦੇ ਅਤੇ ਕਲਚਰ ਦਾ ਸਾਡੇ ਦਾ ਹਿੱਸਾ ਬਣ ਜਾਂਦੇ ਨੇ। ਅਤੇ ਇਸ ਕਿਸਮ ਨਾਲ ਇਹ ਜਿਹੜੇ ਲੋਕ ਨੇ, ਰਾਜਨੀਤਿਕ ਲੋਕ ਕਹਿ ਲਓ, ਇਹ ਆਪਣਾ ਇਹ ਇਹਨਾਂ ਦਾ ਏਜੰਡਾ ਨਹੀਂ ਹੁੰਦਾ, ਏਜੰਡਾ ਇਹ ਮਾਰਕੀਟ ਨੂੰ ਚਲਾਉਂਦੇ ਨੇ ਜਿਹੜੇ ਲੋਕ, ਵਪਾਰੀ ਲੋਕ, ਬਿਜ਼ਨਸਮੈਨ, ਉਹਨਾਂ ਦਾ ਹੁੰਦਾ, ਪਰ ਸੂਟ ਉਹਨਾਂ ਨੂੰ ਕਰਦਾ, ਲਾਗੂ ਉਹ ਇਹਨਾਂ ਰਾਹੀਂ ਕਰਦੇ ਨੇ। ਸੋ ਇਸ ਕਰਕੇ ਇਹ ਹੈ ਸੱਚ ਹੈ। ਹੁਣ ਜੇਕਰ ਲਈਏ ਆਪਾਂ ਇਹਦਾ ਦੂਸਰਾ ਪੱਖ, ਜਿਹੜਾ ਅਸਲੀਅਤ ਵਾਲਾ ਹੈ, ਜਿਹੜਾ ਪ੍ਰੈਕਟਿਸ ਵਾਲਾ ਹੈ, ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ, ਸ਼ਾਇਦ ਪਹਿਲਾਂ ਆਪਾਂ ਨੂੰ ਨਹੀਂ ਸੀ ਪਤਾ, ਪਰ ਹੁਣ ਇਸ ਸਿਚੁਏਸ਼ਨ 'ਚ ਤਾਂ ਆਪਾਂ ਦੇਖਦੇ ਹਾਂ ਕਿ ਅਨੇਕਾਂ ਹੀ ਲੋਕ ਨੇ ਜਿਹੜੇ ਗੈਂਗਸਟਰਾਂ ਦੇ ਨਾਂ ਥੱਲੇ ਕਿੰਨੇ ਗੈਂਗ ਚੱਲ ਰਹੇ ਨੇ ਅਤੇ ਕਿੰਨੇ ਗੈਂਗ ਵਾਰਜ ਚੱਲ ਰਹੀਆਂ ਨੇ, ਕਿਵੇਂ ਕਿਵੇਂ ਉਹਨਾਂ ਦਾ ਕਤਲ ਹੋ ਜਾਂਦਾ, ਕਚਹਿਰੀਆਂ 'ਚ ਅੱਡ ਕਤਲ ਹੋ ਜਾਂਦਾ, ਪੇਸ਼ੀ ਭੁਗਤਣਾਇਆਂ ਦਾ ਅੱਡ ਕਤਲ ਹੋ ਜਾਂਦਾ। ਉਸ ਤੋਂ ਬਾਅਦ ਹੁਣ ਜਿਹੜੀਆਂ ਟਾਰਗੇਟ ਕਿਲਿੰਗਸ ਹੋ ਰਹੀਆਂ ਨੇ ਉਹ ਹੋ ਗਿਆ। ਇਸ ਤੋਂ ਪਹਿਲਾਂ ਵੀ ਸੀ, ਇਸ ਤੋਂ ਪਹਿਲਾਂ ਜਦੋਂ ਟੈਰਰਿਜ਼ਮ ਦਾ ਸਮਾਂ ਆਇਆ, ਟੈਰਰਿਜ਼ਮ ਦੇ ਸਮੇਂ ਦੇ ਵਿੱਚ ਵੀ ਕੁਛ ਲੋਕ ਸਿਧਾਂਤਾਂ ਦੇ ਨਾਲ ਜੁੜ ਕੇ, ਜਾਂ ਜਿਨ੍ਹਾਂ ਦਾ ਇੱਕ ਫੇਥ ਸੀ ਇੱਕ ਰਿਲੀਜਨ 'ਚ, ਉਹ ਆਪਣੇ ਇੱਕ ਤਰ੍ਹਾਂ ਦੇ ਕਹਿ ਲਓ ਜਿਹੜੇ ਉਦੋਂ ਦੇ ਉਹਨਾਂ ਦੇ ਸਿਆਸੀ ਗੁਰੂ ਸੀ, ਮੈਂ ਗੁਰਬਾਣੀ ਦੀ ਫਿਲਾਸਫੀ ਦੀ ਨਹੀਂ ਗੱਲ ਕਰਦਾ, ਜਿਹੜੇ ਉਦੋਂ ਉਹਨਾਂ ਦੇ ਸਿਆਸੀ ਗੁਰੂ ਸੀ, ਉਹਨਾਂ ਦੇ ਪਿੱਛੇ ਲੱਗ ਕੇ, ਉਹਨਾਂ ਦੀ ਗੱਲ ਮੰਨ ਕੇ ਉਹ ਇੱਕ ਰਸਤੇ 'ਤੇ ਚੱਲ ਪਏ। ਉਸ ਰਸਤੇ 'ਤੇ ਚੱਲਦੇ ਹੋਏ ਜਦੋਂ ਉਹ ਇਸ ਤਰ੍ਹਾਂ ਦੇ ਐਕਸ਼ਨਾਂ ਦੇ ਵਿੱਚ ਆ ਗਏ, ਤਾਂ ਉਹਨਾਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਕ੍ਰਾਈਮ ਪੇਸ਼ਾ ਸੀ ਉਹ ਵੀ ਜੁੜ ਗਏ, ਅਤੇ ਉਹਨਾਂ ਨੇ ਖੂਬ ਲੁੱਟਾਂ ਮਾਰਾਂ ਵੀ ਕਰੀਆਂ। ਉਹਨਾਂ ਦੀਆਂ ਐਗਜ਼ਾਮਪਲਾਂ ਸਾਡੇ ਸਾਹਮਣੇ ਵੀ ਨੇ, ਤੁਸੀਂ ਵੀ ਉਹਨਾਂ ਦੇ ਨਾਂ ਗਿਣ ਸਕਦੇ ਹੋ, ਮੈਂ ਵੀ ਨਾਂ ਗਿਣ ਸਕਦਾ। ਅਤੇ ਬਾਅਦ 'ਚ ਪਤਾ ਲੱਗਿਆ ਵੀ ਉਹਨਾਂ 'ਚੋਂ ਵੱਡੇ ਸ਼ਰਾਬ ਦੇ ਠੇਕੇਦਾਰ ਬਣ ਗਏ, ਵੱਡੇ ਹੋਰ ਕਾਸੇ ਦੇ ਠੇਕੇਦਾਰ ਬਣ ਗਏ, ਕਿੰਨੇ ਲੋਕ ਨੇ ਇੱਦਾਂ ਦੇ। ਸੋ ਇਸ ਕਰਕੇ ਇਹ ਹੈ ਕਿ ਜਿਹੜੇ ਕ੍ਰਿਮੀਨਲ ਲੋਕ ਹੁੰਦੇ ਨੇ ਬਾਈ ਨੇਚਰ, ਉਹਨਾਂ ਨੂੰ ਪਤਾ ਹੁੰਦਾ ਕਿ ਸਾਡੀ ਸਮਾਜਿਕ ਜ਼ਿੰਦਗੀ ਬਹੁਤ ਅੱਛੀ ਨਹੀਂ। ਉਹਨਾਂ ਨੂੰ ਜਦੋਂ ਵੀ ਇਸ ਕਿਸਮ ਦੀ ਓਪਰਚੁਨਿਟੀ ਮਿਲਦੀ ਹੈ, ਉਹਨਾਂ ਨੂੰ ਇਹ ਲੱਗਦਾ ਕਿ ਉਹਨਾਂ ਲਈ ਇੱਕ ਓਪਰਚੁਨਿਟੀ ਹੈ, ਅਤੇ ਉਹ ਇਹਨੂੰ ਹਥਿਆ ਕੇ ਕਾਮਯਾਬ ਹੋ ਜਾਂਦੇ ਨੇ। ਸੋ ਇਸ ਕਰਕੇ ਇਹ ਚੀਜ਼ਾਂ ਆਪਸ ਵਿੱਚ ਜੁੜੀਆਂ ਹੋਈਆਂ ਨੇ। ਮਤਲਬ ਜੇ ਆਪਾਂ ਕਹੀਏ ਕਿ ਸਰਕਾਰਾਂ ਉਹਨਾਂ ਨੂੰ ਪ੍ਰੋਤਸਾਹਨ ਨਹੀਂ ਕਰ ਰਹੀਆਂ, ਇਹ ਬਿਲਕੁਲ ਝੂਠ ਹੈ, ਕਰ ਰਹੀਆਂ ਨੇ। ਜੇ ਆਪਾਂ ਦੋਸ਼ ਲਾਈਏ ਕਿ ਇੱਕ ਸਰਕਾਰ ਕਰ ਰਹੀ ਹੈ, ਇਹ ਵੀ ਗਲਤ ਹੈ, ਸਾਰੀਆਂ ਸਰਕਾਰਾਂ ਕੋਲ। ਜੇ ਆਪਾਂ ਸੂਰੀ ਦੀ ਗੱਲ ਰਹੀਏ, ਅੱਜ ਅਸੀਂ ਬਹੁਤ ਵਾਰ ਜਿਹੜੇ ਅੱਜ ਕੱਲ੍ਹ ਲੋਕ ਨੇ ਉਹ ਹਮਲਾਵਰ ਨੇ ਅੰਮ੍ਰਿਤਪਾਲ 'ਤੇ, ਇਹ ਸਹੀ ਹੈ ਗੱਲ, ਪਰੰਤੂ ਜੋ ਕੁਛ ਸੂਰੀ ਨੇ ਕੀਤਾ ਉਹਨੇ ਵੀ ਤਾਂ ਇਦੋਂ ਘੱਟ ਨਹੀਂ ਨਾ ਬੋਲਿਆ। ਉਹਦੀ ਸ਼ਬਦਾਵਲੀ ਦੇਖੋ, ਜੋ ਸ਼ਬਦਾਵਲੀ ਉਹਨੇ ਬੋਲੀ ਹੈ, ਔਰ ਉਹਦੇ ਬਦਲੇ 'ਚ ਸਰਕਾਰਾਂ ਉਹਨਾਂ 'ਤੇ ਕੇਸ ਬਣਾਉਣ ਦੀ ਬਜਾਏ ਉਹਨਾਂ ਨੂੰ ਉਹਨਾਂ ਦੀ ਸੁਰੱਖਿਆ ਲਈ ਪੂਰੇ ਸੁਰੱਖਿਆ ਦਸਤੇ ਦੇ ਰਹੀ ਹੈ, ਅਤੇ ਉਹਦਾ ਬਿਜ਼ਨਸ ਫਲ ਫੁੱਲ ਰਿਹਾ ਆਰਾਮ ਨਾਲ। ਮੈਨੂੰ ਫਿਰ ਇਹ ਸਾਰਾ ਕੀ ਹੈ, ਜੇ ਮਤਲਬ ਬੰਦਾ ਭਾਸ਼ਾ ਵੀ ਇੱਦਾਂ ਦੀ ਬੋਲੇ, ਅਤੇ ਉਹਨੂੰ ਮਤਲਬ ਟਰਾਂਸਪੋਰਟ ਵੀ ਚੱਲ ਰਹੀ ਹੈ ਉਹਦੀ, ਜੰਮੂ ਕਸ਼ਮੀਰ ਚੱਕ ਤੱਕ ਜਾ ਰਹੀਆਂ ਨੇ ਉਹਦੀਆਂ ਗੱਡੀਆਂ, ਅਤੇ ਉਹਦਾ ਬਿਜ਼ਨਸ ਪਹਿਲਾਂ ਨਾਲੋਂ ਕੱਢ ਕੇ ਦੇਖ ਲਓ ਕਿੰਨਾ ਵਧਿਆ, ਅਤੇ ਫਿਰ ਕੁਦਰਤੀ ਹੈ, ਸਾਰੀ ਦੁਨੀਆ ਦਾ ਜੀ ਕਰਦਾ ਵੀ ਪੈਸੇ ਕਮਾਈਏ ਪਦਾਰਥਵਾਦੀ ਯੁੱਗ 'ਚ, ਮਤਲਬ ਅਗਲਿਆਂ ਨੂੰ ਲੱਗਦਾ ਕਿ ਇਹ ਰਸਤਾ ਠੀਕ ਹੈ। ਪਰ ਸਰਕਾਰਾਂ ਦਾ ਹੁੰਦਾ ਕਿ ਜਿਵੇਂ ਕਹਿੰਦੇ ਨੇ ਕਿ ਗਲਤ ਹੈ ਸਭ ਕੁਝ ਚੰਗਾ ਮਾੜਾ, ਜਦੋਂ ਕੋਈ ਬੰਦਾ ਸਟੇਟਮੈਂਟਾਂ ਦੀ ਸ਼ੁਰੂਆਤ ਕਰਦਾ ਉਦੋਂ ਸਰਕਾਰਾਂ ਕੁਛ ਨਹੀਂ ਕਰਦੀਆਂ। ਜਿਵੇਂ ਇੱਕ ਕਾਂਗਰਸ ਨਾਲ ਸੰਬੰਧਿਤ ਵਿਅਕਤੀ ਹੈਗਾ, ਉਹ ਲਗਾਤਾਰ ਕੁਛ ਮਤਲਬ ਸਮੇਂ ਸਮੇਂ ਦੇ ਉੱਤੇ ਇੱਦਾਂ ਦੇ ਆਪਣੇ ਬਿਆਨ ਦਾਗਦਾ ਰਹਿੰਦਾ ਜਿਹਦੇ ਨਾਲ ਅਕਸ ਖਰਾਬ ਹੁੰਦਾ ਸਮਾਜ ਦਾ, ਦੋ ਭਾਈਚਾਰਕ ਜਿਹੜੇ ਸਮਾਜ ਹੈਗੇ ਨੇ ਉਹਨਾਂ 'ਚ ਵੀ ਟਕਰਾਅ ਪੈਦਾ ਹੁੰਦਾ। ਪਰ ਉਦੋਂ ਸਰਕਾਰਾਂ ਕੁਛ ਨਹੀਂ ਕਰਦੀਆਂ ਹੈਗੀਆਂ, ਜਦੋਂ ਅੱਗੇ ਕੋਈ ਹਰਕਤ ਹੋ ਜਾਂਦੀ ਹੈ ਉਦੋਂ ਸਰਕਾਰਾਂ ਫਿਰ ਸਰਗਰਮ ਹੁੰਦੀਆਂ ਨੇ, ਪਹਿਲਾਂ ਕਿਉਂ ਨਹੀਂ? ਮੈਂ ਤੁਹਾਨੂੰ, ਤੁਸੀਂ ਇੱਕ ਕਾਂਗਰਸ ਦੀ ਗੱਲ ਕਰਦੇ ਹੋ ਕਿ ਮੈਂ ਨਾਂ ਲੈਣਾ ਤੁਹਾਨੂੰ, ਸਾਡੇ ਇੱਕ ਮੰਤਰੀ ਰਹੇ ਨੇ ਉਹ, ਉਹਨਾਂ 'ਤੇ ਇੱਕ ਅਟੈਕ ਹੋਇਆ ਹੈ, ਉਹ ਅਟੈਕ ਹੋਣ 'ਚ ਬਚ ਗਏ, ਮਨਿੰਦਰਜੀਤ ਸਿੰਘ ਜੀ ਬਿੱਟਾ, ਜਿਹੜੀ ਭਾਸ਼ਾ ਉਹ ਬੋਲਦਾ ਕਿਸੇ ਦੇ ਖਿਲਾਫ, ਮਤਲਬ ਹਾਲਾਂਕਿ ਸਿੱਧਾ ਸਿੱਖੀ ਦੇ ਖਿਲਾਫ ਤਾਂ ਨਹੀਂ ਬੋਲ ਸਕਦਾ, ਪਰ ਸਮੇਂ ਦੀ ਸਿੱਖ ਲੀਡਰਸ਼ਿਪ ਦੇ ਖਿਲਾਫ ਜਾਂ ਉਹਨਾਂ ਦੇ ਡਿਊਲ ਕਰੈਕਟਰ ਦੇ ਖਿਲਾਫ, ਅਤੇ ਜਿਸ ਕਿਸਮ ਨਾਲ ਉਹਦੀ ਟੋਨ ਹੁੰਦੀ ਹੈ ਟੀ ਵੀ 'ਤੇ, ਮਤਲਬ ਉਹ ਦੇਖਣ ਵਾਲੀ ਹੁੰਦੀ ਹੈ।
ਜ਼ਰੂਰੀ ਨਹੀਂ ਹੁੰਦਾ ਕਿ ਇਹ ਸੁਨੇਹਾ ਸ਼ਬਦਾਂ ਨਾਲ ਹੀ ਦਿੱਤਾ ਜਾਂਦਾ, ਜਿਹੜਾ ਮਤਲਬ ਉਸ ਕਿਸਮ ਨਾਲ ਨਾ ਤੁਹਾਡਾ ਬੋਡੀ ਜੈਸਚਰ ਹੁੰਦਾ, ਜੋ ਕੁਛ ਬੋਡੀ ਜੈਸਚਰ ਨਾਲ ਕਹਿੰਦੇ ਉਹ ਵੀ ਕੋਈ ਚੀਜ਼ ਹੁੰਦੀ ਹੈ ਨਾ। ਸੋ ਉਸ ਕਰਕੇ ਸਮੇਂ ਦੀਆਂ ਸਰਕਾਰਾਂ ਉਹਨਾਂ ਚੀਜ਼ਾਂ ਤੋਂ ਆਨੰਦ ਲੈਂਦੀਆਂ ਨੇ, ਜਿਸ ਕਿਸਮ ਨਾਲ ਸਾਡੇ ਸਮੇਂ 'ਤੇ ਇਕੱਲੇ ਪੰਜਾਬ ਦੀ ਗੱਲ ਨਾ ਕਰੋ, ਆਹ ਜਿਹੜੇ ਟੀਵੀ 'ਤੇ ਬਹਿਸ ਹੁੰਦੀ ਹੈ ਉਹ 'ਚ ਇੱਕ ਹਿੰਦੂ ਨੇਤਾ, ਇੱਕ RSS ਦਾ ਨੁਮਾਇੰਦਾ, ਇੱਕ ਫਲਾਣੇ ਦਾ ਨੁਮਾਇੰਦਾ, ਇੱਕ ਆਦਮੀ ਕਿਸੇ ਹੋਰ ਪਾਰਟੀ ਦਾ ਬੁਲਾ ਕੇ ਜਿਸ ਕਿਸਮ ਨਾਲ ਉਹਨਾਂ ਦੀ ਡੰਡ ਲਾਹੀ ਜਾਂਦੀ ਹੈ, ਮਤਲਬ ਹਿੰਦੂ ਮੁਸਲਿਮ ਫਸਾਦ ਦੀ ਗੱਲ ਕਰਾਈ ਜਾਂਦੀ ਹੈ, ਅਤੇ ਉਹ ਸਾਰਾ ਕੁਛ ਇਹ ਇੱਦਾਂ ਦੇ ਆਈਕਨ ਹੀ ਨੇ। ਮਤਲਬ ਉਹਨਾਂ 'ਚੋਂ ਅਲਟੀਮੇਟਲੀ ਗੈਂਗਵਾਰ ਪੈਦਾ ਹੋਣੀ ਹੈ, ਮਤਲਬ ਚਾਹੇ ਉਹ ਨੈਸ਼ਨਲ ਲੈਵਲ 'ਤੇ ਲੈ ਲਓ, ਯੂਪੀ ਲੈਵਲ 'ਤੇ ਲੈ ਲਓ, ਮੁਖਤਾਰ ਅੰਸਾਰੀ ਹੋਵੇ, ਮੁਸਲਮਾਨਾਂ ਦੇ ਵਿੱਚ ਵੀ ਪਹਿਲਾਂ ਮੁਸਲਮਾਨਾਂ ਦੇ ਇੱਦਾਂ ਦੇ ਗੈਂਗ ਬਣਾਏ, ਉਹਨਾਂ ਨੇ ਗੁੰਡੇ ਬਣਾਏ, ਹੁਣ ਸਾਡੇ ਸਮਾਜ 'ਚ ਇੱਥੇ ਇਹ ਚੱਲ ਰਿਹਾ, ਇਹ ਪ੍ਰਵਿਰਤਾ ਪ੍ਰਚਲਨ ਇੱਥੇ ਵੀ ਹੈਗਾ। ਉਹ ਇਹ ਮਤਲਬ ਕਿਸੇ ਨਾ ਕਿਸੇ ਰੂਪ 'ਚ ਸਰਕਾਰਾਂ ਇਹਨਾਂ ਨੂੰ ਪ੍ਰੋਤਸਾਹਨ ਦਿੰਦੀਆਂ ਨੇ, ਮਤਲਬ ਉਹ ਚਾਹੇ ਧਾਰਮਿਕ ਲੀਡਰ ਹੋਣ। ਧਾਰਮਿਕ ਲੀਡਰਾਂ ਨੂੰ ਪਿਛਲੇ ਦਿਨ ਇੱਕ ਖਬਰ ਤੁਸੀਂ ਪੜ੍ਹੀ ਹੋਏਗੀ ਕਿ ਮੈਂ ਵੀ ਮੀਡੀਆ 'ਚ ਖਬਰ ਪੜ੍ਹੀ ਹੈ ਕਿ ਜਿਹੜੇ ਸਾਡੇ ਇੱਕ ਕਿਸਾਨ ਨੇਤਾ, ਕਿਸਾਨ ਅੰਦੋਲਨ ਦੇ ਵੱਡੇ ਨੇਤਾ CM ਨੂੰ ਮਿਲ ਕੇ ਪੰਜਾਬ ਦੇ ਨੂੰ, ਉਹਦੇ ਨਾਲ ਤੈਅ ਇਹ ਹੋ ਰਿਹਾ ਕਿ ਸਾਡੇ ਜਿਹੜੇ ਵਰਕਰ ਨੇ ਉਹਨਾਂ ਨੂੰ ਤੁਸੀਂ ਇੰਨੇ ਲਾਇਸੈਂਸ ਜਾਰੀ ਕਰਨੇ ਨੇ। ਮਤਲਬ ਹੁਣ ਇਹ ਸਾਰਾ ਕੁਛ ਹੈ ਕੀ ਹੈ ਇਹ? ਮਤਲਬ ਕਿ ਚੰਗਾ ਹੁੰਦਾ ਜੇ ਕਿ ਉਹ ਪੰਜਾਬ ਦਾ ਜਿਹੜਾ ਕਿਸਾਨ ਨੇਤਾ ਹੈ ਉਹ CM ਤੋਂ ਮੰਗ ਇਹ ਕਰਦਾ ਕਿ ਸਾਡੇ ਵਰਕਰਾਂ ਨੂੰ ਜੇ ਕੋਈ 19 ਹੋ ਗਈ, ਕਿਸੇ ਨੇ ਹੱਥ ਲਾਇਆ, ਇਹਦੀ ਜ਼ਿੰਮੇਵਾਰੀ ਤੁਹਾਡੀ ਹੋਏਗੀ। ਬਜਾਏ ਇਸ ਦੇ ਮਤਲਬ ਲਾਇਸੈਂਸ ਲੈ ਕੇ ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਆਪਦੀ ਰੱਖਿਆ ਆਪੇ ਕਰਾਂਗੇ, ਅਤੇ ਇਹ ਗੱਲ ਕਿੱਧਰ ਜਾਵੇਗੀ ਫਿਰ? ਦੋ ਹੀ ਗੱਲਾਂ ਨੇ, ਮੰਨ ਲਓ ਜੇ ਉਹਦਾ ਡਰ ਸੱਚਾ ਤਾਂ ਵੀ ਇਹ ਸੰਕੇਤ ਹੈ ਕਿ ਪੰਜਾਬ ਦੀ ਹਾਲਤ ਅੱਛੇ ਨਹੀਂ, ਜੇ ਉਹਦਾ ਡਰ ਸੱਚਾ ਨਹੀਂ ਹੈ ਵੈਸੇ ਹੀ ਲਾਇਸੈਂਸ ਮੰਗੇ ਰਿਹਾ ਤਾਂ ਵੀ ਇਹ ਸੰਕੇਤ ਹੈ ਕਿ ਪੰਜਾਬ ਦੇ ਹਾਲਾਤ ਅੱਛੇ ਨਹੀਂ ਹੈਗੇ। ਦੋਨੇ ਪਾਸੇ ਇਹ ਗੱਲ ਦਾ ਅਰਥ ਤਾਂ ਇਹ ਨਿਕਲਦਾ ਨਾ ਕਿ ਪੰਜਾਬ ਦੇ ਹਾਲਾਤ ਅੱਛੇ ਨਹੀਂ ਹੈਗੇ। ਸੋ ਇਸ ਦੇ ਵਿੱਚ ਇਹ ਗੱਲ ਤਾਂ ਆਪਾਂ ਇੱਥੇ ਤਾਂ ਅਸੀਂ ਪਹੁੰਚ ਜਾਂਦੇ ਹਾਂ ਇਸ ਸਿੱਟੇ 'ਤੇ ਤਾਂ ਹੁਣ ਕਿ ਪੰਜਾਬ ਦੇ ਹਾਲਾਤ ਹੈ ਜਿਹੜੇ ਉਹ ਅੱਛੇ ਨਹੀਂ ਹੈਗੇ। ਹੁਣ ਇਹਨਾਂ ਨੂੰ ਕਾਬੂ ਕਰਨ ਲਈ ਸਰਕਾਰ ਨੇ ਕੀ ਕਰਨਾ? ਉਹ ਤੁਹਾਡਾ ਦੂਜਾ ਸਵਾਲ ਸੀ ਕਿ ਇੰਨੀਆਂ ਬਦਲੀਆਂ ਕੀਤੀਆਂ, ਕੀ ਕੀਤਾ ਇਹਦੇ ਵਿੱਚ ਮੈਨੂੰ ਦੱਸੋ। ਉਹ ਇਹ ਕਿ ਜਦੋਂ ਜਿਵੇਂ ਪਟਿਆਲਾ ਦੀ ਇੱਥੇ ਕਾਲੀ ਮਾਤਾ ਦੀ ਘਟਨਾ ਹੋਈ ਸੀ, ਉਦੋਂ ਪੁਲਿਸ ਪ੍ਰਸ਼ਾਸਨ ਨੇ ਬੜੇ ਪੱਧਰ ਉੱਤੇ ਆਪਣੇ ਉੱਤੇ ਉਸ ਕਾਬੂ ਪਾ ਲਏ ਸੀ ਆਪਣੇ ਤਰੀਕੇ ਦੇ ਨਾਲ, ਉਦੋਂ ਵੀ ਤਬਾਦਲੇ ਕਰਤੇ ਗਏ ਸਰਕਾਰਾਂ 'ਚ ਹੁੰਦਾ, ਭਾਵੇਂ ਅਕਾਲੀ ਹੋਣ, ਕਾਂਗਰਸੀ ਹੋਣ, ਅੱਜ ਇਹ ਆਪਦੀ ਸਰਕਾਰ ਹੈ। ਹੁਣ ਜਦੋਂ ਸੂਰੀ ਦੀ ਘਟਨਾ ਹੋਈ, ਅੰਮ੍ਰਿਤਪਾਲ ਦੀ ਘਟਨਾ ਹੋਈ ਹੈ, ਉਦੋਂ ਵੀ ਵੱਡੇ ਪੱਧਰ ਉੱਤੇ ਪੁਲਿਸ IPS ਆਫਿਸਰਾਂ ਦੇ ਤਬਾਦਲੇ ਕੀਤੇ ਗਏ ਨੇ। ਗੱਲ ਇਹ ਪੈਦਾ ਹੁੰਦੀ ਹੈ ਕਿ ਕੀ ਜ਼ਿੰਮੇਵਾਰੀ ਫਿਰ ਸਰਕਾਰ ਦੀ ਨਹੀਂ ਕੁਛ ਹੈਗੀ? ਜੇਕਰ ਉਹਨਾਂ ਨੂੰ ਲੱਗਦਾ ਕਿ ਪੁਲਿਸ ਦੀ ਜ਼ਿੰਮੇਵਾਰੀ ਹੈ, ਪੁਲਿਸ ਨੂੰ ਭਾਵੇਂ ਸਸਪੈਂਡ ਕਰ ਦਿਉ, ਤਬਾਦਲੇ ਕਰ ਦਿਉ, ਪਰ ਤੁਹਾਡੀ ਰਿਸਪੋਂਸੀਬਿਲਟੀ ਕੀ ਹੈ? ਤੁਹਾਡੀ ਜ਼ਿੰਮੇਵਾਰੀ, ਤੁਹਾਡੀ ਆਪਣੀ ਪਨਿਸ਼ਮੈਂਟ ਕਿੱਥੇ ਹੈ? ਦੇਖੋ, ਇਹਨੂੰ ਫਿਰ ਮੈਂ ਦੋ ਭਾਗਾਂ 'ਚ ਵੰਡੂੰਗਾ। ਪਹਿਲੀ ਜ਼ਿੰਮੇਵਾਰੀ ਤਾਂ ਸਰਕਾਰ ਦੀ ਇਹ ਹੈ ਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਚੁਣੀਆਂ ਹੋਈਆਂ, ਇਹਨਾਂ ਦਾ ਜ਼ਿਆਦਾ ਰੋਲ ਵਿਧਾਨ ਪਾਲਿਕਾ ਦਾ, ਕਾਨੂੰਨ ਬਣਾਉਣ ਦਾ ਹੈ। ਸਾਡੀ ਸਰਕਾਰਾਂ ਨੂੰ ਚਾਹੀਦਾ ਵੀ ਇਹ ਕਾਨੂੰਨ ਬਣਾਉਣ, ਇਨ ਜਨਰਲ ਪਹਿਲਾਂ ਕਾਨੂੰਨ ਬਣਾਉਣ ਵੀ ਕਿਸ ਬੰਦੇ ਨੂੰ ਲਾਇਸੈਂਸ ਦੇਣਾ, ਕਿਉਂ ਦੇਣਾ, ਕਿੰਨਾ ਹਾਲਾਤਾਂ 'ਚ ਦੇਣਾ। ਜੇ ਉਹ ਸ਼ਰਤਾਂ ਪੂਰੀਆਂ ਕਰਦਾ ਫਿਰ ਦੇ ਦੇਣ, ਜੇ ਨਹੀਂ ਸ਼ਰਤਾਂ ਪੂਰੀਆਂ ਕਰਦਾ ਨਾ ਦੇਣ। ਇੱਕ ਦੂਜੀ ਗੱਲ, ਇਹਨਾਂ ਦਾ ਕਾਨੂੰਨ ਹੋਣਾ ਚਾਹੀਦਾ ਕਿ ਜੇਕਰ ਕੋਈ ਵਿਅਕਤੀ ਨੂੰ ਜਿਹੜਾ ਕ੍ਰਾਈਮ ਕਰਦਾ, ਮੰਨ ਲਓ ਉਹ ਪ੍ਰੋਕਲੈਮਡ ਅਫੈਂਡਰ ਜਿਹੜਾ ਜੇ ਅਸੀਂ ਕਹਿੰਦੇ ਭਗੌੜਾ ਕਰਾਰ ਦਿੱਤਾ ਜਾਂਦਾ, ਤਾਂ ਉਹਦੀ ਜਾਇਦਾਦ ਦਾ ਕੀ ਕਰਨਾ? ਮਤਲਬ ਬੜੇ ਤਰੀਕੇ ਨੇ, ਉਹ ਤਾਂ ਸਿਕੰਜੇ ਕਸੇ ਜਾ ਸਕਦੇ ਨੇ। ਐਸੀ ਗੱਲ ਨਹੀਂ ਹੈਗੀ, ਐਸੀ ਗੱਲ ਨਹੀਂ ਹੈ ਵੀ ਸਿਕੰਜੇ ਨਹੀਂ ਕਸੇ ਜਾ ਸਕਦੇ, ਸਿਕੰਜੇ ਕਸੇ ਜਾ ਸਕਦੇ ਨੇ। ਪਰ ਕਾਨੂੰਨੀ ਤੌਰ 'ਤੇ ਸਾਡੇ ਕੀ ਹੈ ਕਿ ਸਾਡੇ ਕਾਨੂੰਨੀ ਤੌਰ 'ਤੇ ਨਹੀਂ ਕਸੇ ਜਾਂਦੇ ਉਹ ਸਿਕੰਜੇ, ਉਹ ਸਿਕੰਜੇ ਸਾਡੇ ਪ੍ਰੈਕਟੀਕਲ ਤੌਰ 'ਤੇ ਕਸੇ ਜਾਂਦੇ ਨੇ। ਪੁਲਿਸ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਇਹ ਬੰਦੇ ਨੂੰ ਫੜਨਾ, ਜੇ ਨਹੀਂ ਲੱਭਦਾ ਇਹਦੀ ਮਾਂ, ਭੈਣ, ਪਿਓ, ਫੁੱਫੜ, ਮਾਸੜ, ਜੀਜਾ ਸਭ ਚੱਕ ਲਿਓ। ਇਹ ਕਾਨੂੰਨੀ ਵਰਤਾਰਾ ਨਹੀਂ ਹੈ। ਜਦੋਂ ਉਹ ਚੱਕ ਲਿਆਉਂਦੇ ਨੇ, ਉਹ ਸਰਕਾਰਾਂ ਦਾ, ਉਹਨਾਂ ਨੂੰ ਚਾਹੀਦਾ ਇਹ ਸਰਕਾਰਾਂ ਦਾ ਜਾਂ ਰਾਜਨੀਤਿਕ ਬੰਦਿਆਂ ਦੀ ਇਹ ਗੱਲ ਨਾ ਮੰਨਣ। ਜਦੋਂ ਸਰਕਾਰਾਂ ਦੀ ਇਹ ਗੱਲ ਨਹੀਂ ਮੰਨਦੇ, ਫਿਰ ਉਹਨਾਂ ਦੀਆਂ ਬਦਲੀਆਂ ਕਰ ਦਿੱਤੀਆਂ ਜਾਂਦੀਆਂ ਨੇ, ਜਾਂ ਫਿਰ ਉਹਨਾਂ ਤੋਂ ਜਿਵੇਂ ਸਾਡੇ ਰੌਲਾ ਪੈਂਦਾ ਵੀ ਉਹਨਾਂ ਤੋਂ ਪੈਸੇ ਲਏ ਜਾਂਦੇ ਨੇ, ਜਦੋਂ ਪੈਸੇ ਨਹੀਂ ਦਿੰਦੇ ਬਦਲੀਆਂ ਕਰ ਦਿੱਤੀਆਂ ਜਾਂਦੀਆਂ ਨੇ। ਹੁਣ ਜੇ ਤਾਂ ਉਹ ਚੱਕ ਲਿਆਉਂਦੇ ਨੇ, ਉਹ ਸਰਕਾਰ ਮੁਤਾਬਕ ਐਕਟ ਕਰ ਜਾਂਦੇ ਨੇ, ਫਿਰ ਤੁਹਾਡੇ ਸਾਹਮਣੇ ਹੈ 20-20 ਸਾਲਾਂ ਬਾਅਦ ਗੈਰ ਕਾਨੂੰਨੀ ਐਕਟ ਕੀਤੇ ਹੋਏ, ਕੰਮ ਕੀਤੇ ਹੋਏ, ਹੁਣ ਤੱਕ ਸਜ਼ਾਵਾਂ ਮਿਲ ਰਹੀਆਂ ਨੇ। ਫਿਰ ਸਜ਼ਾ ਉਹਨਾਂ ਨੂੰ ਮਿਲਦੀ ਹੈ, ਸਜ਼ਾ ਲੀਡਰਾਂ ਨੂੰ ਨਹੀਂ ਮਿਲਦੀ। ਮਤਲਬ ਜਿਹੜਾ ਹੁਣ
ਸਾਡੇ ਵੱਡੇ ਬਾਦਲ ਸਾਹਿਬ ਦੇ ਸੁਖਵੀਰ ਦਾ ਰੌਲਾ ਪੈਂਦਾ ਹੈ, ਇਹੀ ਰੌਲਾ ਪੈਂਦਾ ਨਾ ਕਿ ਉਹ ਕੋਟ ਕਪੂਰੇ ਅਤੇ ਬਹਿਬਲ ਕਲਾਂ 'ਚ ਹੁਕਮ ਉਹਨਾਂ ਨੇ ਦਿੱਤੇ ਸੀ, ਪਰ ਹੁਕਮ ਫਾਈਲ 'ਤੇ ਤਾਂ ਹੈ ਨਹੀਂ ਨਾ, ਉਹਦਾ ਮੂੰਹ ਜ਼ਬਾਨੀ ਦਿੱਤੇ ਸੀ ਨਾ। ਹੁਕਮ ਜਿਹਨੇ ਮੰਨੇ, ਜਾਂ ਤਾਂ ਉਦੋਂ ਅਫਸਰ ਕਹਿੰਦਾ ਵੀ ਸਾਨੂੰ ਇਹ ਮਤਲਬ ਲਿਖਤੀ ਹੁਕਮ ਦਿਓ ਜੀ, ਜਾਂ ਉਹ ਕਹਿੰਦਾ ਵੀ ਅਸੀਂ ਤਾਂ ਦੇਖੋ ਜੀ ਇਹ ਕਾਨੂੰਨ ਇੰਨੀ ਇਜਾਜ਼ਤ ਦਿੰਦਾ, ਇੱਥੇ ਤੱਕ ਮੈਂ ਕਰੂੰਗਾ, ਇੱਦੂ ਵੱਧ ਲੈਣਾ, ਜਿਹਨੂੰ ਮਰਜ਼ੀ ਬਦਲੋ, ਜਿਹਨੂੰ ਮਰਜ਼ੀ ਲਾਓ, ਜਿਹਨੂੰ ਮਰਜ਼ੀ ਨਾ ਲਾਓ। ਪਰ ਸਾਡੇ ਜਿਹੜਾ ਉਹ ਕਰਪਸ਼ਨ ਦਾ ਵਰਤਾਰਾ ਹੈ, ਉਹਨੇ ਪੁਲਿਸ ਪਿੱਛੇ ਲਾਈ ਹੋਈ ਹੈ। ਪੁਲਿਸ ਅਫਸਰ 'ਚ ਜਿਹੜੇ ਵੀ ਬੰਦੇ ਕਰਪਟ ਹੁੰਦੇ ਨੇ, ਉਹ ਕਹਿੰਦੇ ਜੀ ਵੀ ਮੈਨੂੰ ਤਾਂ ਉਹਦਾ ਦਿਓ ਜੀ, ਜਿਹੜਾ ਮਰਜ਼ੀ ਦਿਓ। ਮਤਲਬ ਜਿਹੜੇ ਸਾਡੇ ਸੁਮੇਧ ਸੈਣੀ ਦੀ ਇੰਨੀ ਬਦਨਾਮੀ ਹੋ ਰਹੀ ਹੈ, ਕਿਉਂ ਹੋ ਰਹੀ ਹੈ? ਕਿਉਂਕਿ ਉਹਦੇ ਪਿੱਛੇ ਭੱਜਿਆ ਹੋਇਆ ਹੋਏਗਾ ਵੀ ਮੈਨੂੰ ਤਾਂ ਜੀ DGPO ਲਾਈ ਰੱਖੋ, ਨਹੀਂ ਤਾਂ ਮੈਂ ਫਸ ਜੂੰਗਾ। ਮਤਲਬ ਜੇ ਉਹਦੇ ਪਿੱਛੇ ਨਾ ਭੱਜਦਾ, ਉਹ ਕਹਿੰਦਾ ਵੀ ਮੈਂ ਤਾਂ ਜੋ ਕੰਮ ਨਿਯਮਾਂ ਮੁਤਾਬਕ ਹੁੰਦਾ ਜੀ ਉਹ ਕਰੂੰਗਾ, ਮੈਨੂੰ ਅਹੁਦੇ 'ਤੇ ਲਾਓ ਨਾ ਲਾਓ, ਬਦਲ ਦਿਉ ਜਿੱਥੇ ਮਰਜ਼ੀ ਬਦਲ ਦਿਉ। ਇੱਕ ਤਾਂ ਇਹ ਪੱਖ, ਦੂਜਾ ਪੱਖ ਕੀ ਹੁੰਦਾ ਹੈ ਕਿ ਜਦੋਂ ਕੋਈ ਕ੍ਰਾਈਮ ਹੋ ਜਾਂਦਾ ਹੈ, ਇਹ ਵੈਸੇ ਐਡਮਿਨਿਸਟ੍ਰੇਸ਼ਨ 'ਚ ਸਰਕਾਰਾਂ ਤੋਂ ਬਿਨਾਂ ਬਿਊਰੋਕਰੇਸੀ ਵੀ ਇਹੀ ਕਰਦੀ ਹੈ, ਸਰਕਾਰਾਂ ਵੀ ਇਹੀ ਕਰਦੀਆਂ ਨੇ ਕਿ ਕ੍ਰਾਈਮ ਹੋ ਜਾਂਦਾ ਉਦੋਂ ਇੱਕ ਡਰ ਹੁੰਦਾ ਕਿ ਜਿਹੜੇ ਅਫਸਰ ਮੌਕੇ 'ਤੇ ਨੇ ਉਹਨਾਂ ਦੇ ਇੱਕ ਪਾਰਟੀ ਜਾਂ ਦੂਜੀ ਪਾਰਟੀ ਨਾਲ ਕੋਈ ਕਲੈਬਰੇਸ਼ਨ ਤਾਂ ਨਹੀਂ, ਮਿਲੀ ਭੁਗਤ ਤਾਂ ਨਹੀਂ। ਜੇਕਰ ਉਹਨਾਂ ਨੂੰ ਬਦਲ ਦਈਏ ਫਟਾਫਟ, ਉਹ ਮਿਲੀ ਭੁਗਤ ਟੁੱਟ ਜਾਂਦੀ ਹੈ, ਕਈ ਵਾਰੀ ਉਹ ਮਸਲੇ 'ਤੇ ਕਾਬੂ ਪੈ ਜਾਂਦਾ ਹੈ। ਇੱਕ ਤਾਂ ਇਸ ਕਰਕੇ ਬਦਲੀ ਕੀਤੀ ਜਾਂਦੀ ਹੈ, ਪਰ ਜਿਹੜੀ ਹੁਣ ਬਦਲੀ ਹੋਈ ਹੈ, ਮੈਂ ਫਿਰ ਦੁਬਾਰਾ ਮਤਲਬ ਇਹ ਕਲੀਅਰ ਕਰਦਾ ਸਰੋਤਿਆਂ ਨੂੰ ਕਿ ਇਹ ਮੇਰਾ ਵਿਚਾਰ ਹੈ, ਐਜ਼ ਵਿਸ਼ਲੇਸ਼ਕ ਮੇਰੇ ਵਿਚਾਰ ਅੱਪਦੇ ਨੇ, ਇਹ ਮੇਰਾ ਵਿਚਾਰ ਹੈ ਕਿ ਹੁਣ ਜਿਹੜੀਆਂ ਬਦਲੀਆਂ ਹੋਈਆਂ ਨੇ, ਇਹਦਾ ਕਾਰਨ ਵੱਡਾ ਇਹ ਹੈ ਕਿ ਸਰਕਾਰ ਦੇ ਇੱਕ ਮਹੱਤਵਪੂਰਨ MLA ਨੇ ਸੂਰੀ ਦੇ ਕਤਲ ਤੋਂ ਤੁਰੰਤ ਬਾਅਦ ਇੱਕ ਬਿਆਨ ਦਿੱਤਾ ਕਿ ਇਸ ਸਭ ਕਾਸੇ ਲਈ ਜਿਹੜਾ ਆਪਣੇ ਇਸ ਦਾ ਅੰਮ੍ਰਿਤਸਰ ਦਾ ਪੁਲਿਸ ਦਾ ਸਭ ਤੋਂ ਵੱਡਾ ਅਫਸਰ ਹੈ, ਉਹਦੀ ਫੇਲੂਅਰ ਹੈ। ਇਹ ਨਹੀਂ ਕਿਹਾ ਕਿ ਮੈਂ ਗਲਤ ਨਾ ਸਮਝ ਜੋ, ਮੈਂ ਇਹ ਨਹੀਂ ਕਹਿੰਦਾ ਕਿ ਉਹ ਜ਼ਿੰਮੇਵਾਰ ਹੈ, ਪਰ ਉਹਨੇ ਕਿਹਾ ਕਿ ਉਹਦੀ ਫੇਲੂਅਰ ਹੈ ਇਹ ਸਾਰੀ। ਵੀ ਕਿਹਾ ਕਿ ਮੈਂ ਅਸੀਂ ਕਿਹਾ ਸੀ ਇਹਨਾਂ ਨੂੰ ਇੱਥੇ ਨਾ ਲਾਓ, ਹਾਂ ਕਿ ਮੇਰੇ ਵਿਰੋਧ ਦੇ ਬਾਵਜੂਦ ਉਹਨਾਂ ਨੂੰ ਇੱਥੇ ਲਾਇਆ ਗਿਆ। ਹੁਣ ਜੇਕਰ ਜਾਂ ਤਾਂ ਉਹਨੂੰ ਉਸੇ ਦਿਨ ਬਦਲ ਦਿੰਦੇ, ਫਿਰ ਤਾਂ ਕੱਲ੍ਹ ਕੰਮ ਚੱਲ ਜਾਣਾ ਸੀ, ਪਰੰਤੂ ਸਰਕਾਰ ਨੇ ਗਲਤੀ ਕੀਤੀ ਕਿ ਉਸੇ ਦਿਨ ਉਹ ਬਦਲਿਆ ਨਹੀਂ ਗਿਆ। ਫਿਰ ਉਹਨਾਂ ਨੂੰ ਇਹ ਲੱਗਿਆ ਕਿ ਜੇ ਹੁਣ ਉਹਨੂੰ ਬਦਲ ਦਿੱਤਾ ਜਾਂਦਾ ਹੈ, ਫਿਰ ਕਈ ਵਾਰੀ ਫੋਰਸ ਦਾ ਮਰਾਲ ਡਾਊਨ ਹੁੰਦਾ ਹੈ। ਮੇਰੇ ਖਿਆਲ ਮੁਤਾਬਕ ਇਹ ਫੈਸਲਾ ਸਰਕਾਰ ਨੇ ਇਸ ਲਈ ਲਿਆ ਕਿ ਵੱਡੀ ਰੀਸ਼ਫਲ ਕਰ ਦਿਉ, ਤਾਂ ਕਿ ਉਹਦੇ ਵਿੱਚ ਇਹ ਮੈਸੇਜ ਨਾ ਜਾਵੇ ਵੀ ਇਹ ਗਿਣਵੇਂ ਚੁਣਵੇਂ ਅਫਸਰਾਂ 'ਤੇ ਐਕਸ਼ਨ ਲਿਆ ਗਿਆ ਹੈ। ਮੇਰਾ ਇਹ ਅੰਦਾਜ਼ਾ ਹੈ, ਕਿਉਂਕਿ ਤੁਸੀਂ ਦੇਖਿਆ ਹੋਏਗਾ ਇਹ ਸਰਕਾਰਾਂ 'ਚ ਵੀ ਹੁੰਦਾ, ਜਦੋਂ ਇਹ ਹੁੰਦਾ ਨਾ ਕਿ ਮਤਲਬ 20 ਬੰਦਿਆਂ ਦੀ ਕੈਬਨਿਟ 'ਚੋਂ ਮੁੱਖ ਮੰਤਰੀ ਨੇ 4 ਮੰਤਰੀ ਕੱਢਣੇ ਹੁੰਦੇ ਨੇ, ਜੇਕਰ ਉਹਨਾਂ ਨੂੰ ਚਾਰਾਂ ਨੂੰ ਵਾਲ ਵਾਂਗੂ ਕੱਢ ਦੇਣ, ਤਾਂ ਉਹਦੇ ਨਾਲ ਥੋੜ੍ਹੀ ਬੇਚੈਨੀ ਫੈਲਦੀ ਹੈ। ਫਿਰ ਉਹਦਾ ਇੱਕ ਮੈਥਡ ਇਹ ਹੁੰਦਾ ਕਿ ਇਹ ਕੀ ਕਰਦੇ ਨੇ, ਉਹਨੂੰ ਠੀਕ ਸੈਟਲ ਕਰਨ ਲਈ ਇੱਕ, ਹਾਲਾਂਕਿ ਹੁੰਦਾ ਸਾਰਾ ਕੁਛ ਪਰਦੇ ਦੇ ਪਿੱਛੇ ਹੈ, ਪਰਦੇ ਦੇ ਪਿੱਛੇ ਹੁੰਦਾ ਕਿ ਜੀ ਮੈਂ ਕੈਬਨਿਟ ਰਿਸ਼ਫਲ ਕਰ ਰਹੀ ਹਾਂ, ਸਾਰੇ ਮੰਤਰੀ ਅਸਤੀਫਾ ਦੇ ਦਿਓ। ਫਿਰ ਉਹ ਸਾਰੇ ਅਸਤੀਫਾ ਦੇ ਦਿੰਦੇ ਨੇ, ਅਤੇ ਫਿਰ ਉਹ ਚਾਰਾਂ ਨੂੰ ਕੱਢ ਕੇ ਬਾਕੀ 20 ਚੋਂ 4 ਕੱਢ ਕੇ ਬਾਕੀ 16 ਨੂੰ ਫੇਰ ਸਹੁੰ ਚੁਕਾ ਲਈ ਜਾਂਦੀ ਹੈ। ਪਰ ਉਹਦੇ ਨਾਲ ਇਹ ਮੈਸੇਜ ਇਹ ਜਾਂਦਾ ਕਿ ਮੈਂ ਰਿਸ਼ਫਲ ਕਰਨੀ ਸੀ, ਇਹ ਚਾਰਾਂ ਨੂੰ ਕੱਢਣ ਦੀ ਕੋਈ ਤੁਕ ਨਹੀਂ, ਮੈਂ ਲਿਆਕਤ ਮੁਤਾਬਕ 2-4 ਜਿਹੜੇ ਹੋਰ ਪਾਉਣੇ ਸੀ ਉਹ ਹੋਰ ਪਾ ਲਏ। ਜਾਂ ਤੁਹਾਡੇ ਸਾਹਮਣੇ ਹੁਣ ਆਇਆ ਹੈ ਗੁਜਰਾਤ ਦੇ ਵਿੱਚ ਜਿਹੜੇ ਵੱਡੇ ਲੀਡਰਾਂ ਨੇ ਟਿਕਟ ਮੰਗੀ ਸੀ, ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ, ਉਹਦੇ ਬਾਵਜੂਦ ਉਹਨਾਂ ਦੇ ਬਿਆਨ ਆ ਗਏ ਵੀ ਅਸੀਂ ਤਾਂ ਆਪਦੀ ਮਰਜ਼ੀ ਨਾਲ ਜੀ ਓਪਟ ਕੀਤਾ ਕਿ ਸਾਨੂੰ ਟਿਕਟ ਚਾਹੀਦੀ ਨਹੀਂ। ਸੋ ਇਸ ਕਰਕੇ ਆਪਦੀ ਫੇਲੂਅਰ 'ਤੇ ਪਰਦਾ ਪਾਉਣ ਲਈ ਸਰਕਾਰਾਂ ਬਹੁਤ ਵਾਰ ਇੱਦਾਂ ਕਰ ਲੈਂਦੀਆਂ ਨੇ। ਮੈਨੂੰ ਇਹ ਲੱਗਦਾ ਕਿ ਇਹ ਵੀ ਉਹਦਾ ਇੱਕ ਮੈਥਡ ਹੈ ਕਿ ਪਬਲਿਕ ਦੇ ਵਿੱਚ ਇਹ ਮੈਸੇਜ ਨਾ ਚਲਾ ਜਾਵੇ ਕਿ ਸਰਕਾਰ ਦਾ ਤਾਂ ਬਿਲਕੁਲ ਹੀ ਕੰਟਰੋਲ ਨਹੀਂ, ਠੀਕ ਹੈ ਕਿ ਨਹੀਂ। ਇਸ ਕਰਕੇ ਮੈਨੂੰ ਇਹ ਲੱਗਦਾ ਵੀ ਜਿਹੜੀ ਇਹ ਵੱਡੀ ਫੇਰਬਦਲ ਹੈ, ਇਹ ਇੱਦਾਂ ਦੀ ਐਕਸਰਸਾਈਜ਼ ਹੈ। ਦੇਖੋ ਬਦਲੀਆਂ ਹੋਣੀਆਂ ਹੋਣੀਆਂ ਤਾਂ ਚੱਲਦਾ ਕੰਮ ਹੈ, ਇਹ ਹੁਣ ਨਾ ਹੁੰਦੀਆਂ, ਹੋ ਸਕਦਾ ਇਹ 4 ਮਹੀਨਿਆਂ ਨੂੰ ਹੁੰਦੀਆਂ, ਮੌਕੇ ਮੁਤਾਬਕ ਕਈ ਵਾਰੀ ਇਹ ਕੁਛ ਪਹਿਲਾਂ ਪਿੱਛੋਂ ਹੋ ਸਕਦੀਆਂ ਨੇ। ਪਰ ਇਹਦੇ ਨਾਲ ਇੱਕ ਮੈਸੇਜ ਜ਼ਰੂਰ ਜਾ ਰਿਹਾ ਕਲੀਅਰ ਕਿ ਅੱਜ ਦੀ ਘੜੀ ਸਰਕਾਰ ਦਾ ਪੂਰੀ ਤਰ੍ਹਾਂ ਪੁਲਿਸ ਫੋਰਸ 'ਤੇ ਕੰਟਰੋਲ ਨਹੀਂ। ਉਹਦਾ ਮਤਲਬ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਅਨਕੰਟਰੋਲ ਹੋਏ ਨੇ, ਕੰਟਰੋਲ ਨਹੀਂ ਨਾ ਭਾਵ ਮੇਰਾ ਇੱਥੇ ਹੈ ਕਿ ਪੁਲਿਸ ਅਤੇ ਸਰਕਾਰ ਦੇ ਵਿੱਚ ਕੋਈ ਗੈਰ ਵਿਸ਼ਵਾਸੀ ਬਣੀ ਹੋਈ ਹੈ, ਜਾਂ ਤਾਂ ਅਫਸਰਾਂ ਨੂੰ ਸਰਕਾਰ 'ਤੇ ਵਿਸ਼ਵਾਸ ਨਹੀਂ, ਜਾਂ ਸਰਕਾਰ ਨੂੰ ਅਫਸਰਾਂ 'ਤੇ ਵਿਸ਼ਵਾਸ ਨਹੀਂ, ਜਾਂ ਇਹ ਦੋਵੇਂ ਗੱਲਾਂ ਨੇ।
ਇਹਦੇ ਕਾਰਨ ਕੀ ਨੇ ਮੈਨੂੰ ਨਹੀਂ ਪਤਾ, ਪਰ ਇਹ ਗੈਰ ਵਿਸ਼ਵਾਸੀ ਬਣੀ ਹੋਈ ਹੈ, ਉਹਨੂੰ ਤੋੜਨ ਲਈ ਸਰਕਾਰ ਫਟਾਫਟ ਇੱਦਾਂ ਦੀਆਂ ਚੀਜ਼ਾਂ ਵਰਤ ਰਹੀ ਹੈ। ਮਤਲਬ ਜਿਸ ਦਿਨ ਦੀ ਸਰਕਾਰ ਇਹ ਬਣੀ ਹੈ, ਮੇਰਾ ਖਿਆਲ 6 ਮਹੀਨੇ ਹੋ ਗਏ ਹੋਣਗੇ ਬਣੀ ਨੂੰ, 6 ਮਹੀਨਿਆਂ ਦੇ ਵਿੱਚ ਹਰ ਚੌਥੇ ਦਿਨ ਮਤਲਬ ਖਬਰ ਆ ਜਾਂਦੀ ਹੈ ਕਿ ਪ੍ਰਸ਼ਾਸਨ ਵਿੱਚ ਵੱਡੀ ਫੇਰਬਦਲ, ਪ੍ਰਸ਼ਾਸਨ ਵਿੱਚ ਵੱਡੀ ਫੇਰਬਦਲ। ਮੇਰਾ ਖਿਆਲ ਹੈ 5ਵੀਂ 6ਵੀਂ ਵੱਡੀ ਫੇਰਬਦਲ ਪੁਲਿਸ ਦੇ ਵਿੱਚ ਹੈ। ਸੋ ਇਸ ਕਰਕੇ ਉਹ ਇਹਦਾ ਮਤਲਬ ਇਹ ਹੈ ਕਿ ਹਾਲੇ ਤੱਕ ਸਰਕਾਰ ਨੂੰ ਇਹ ਪਤਾ ਹੀ ਨਹੀਂ ਲੱਗਿਆ ਕਿ ਕਿਹੜੀ ਸਥਿਤੀ 'ਚ ਕਿਹੜੇ ਇਲਾਕੇ 'ਚ ਕਿਹੜਾ ਅਫਸਰ ਅਸਰਦਾਰ ਹੋ ਸਕਦਾ ਹੈ। ਇੱਕ ਜਾਂ ਮਤਲਬ ਇਹ ਹੈ ਕਿ ਸਰਕਾਰ DGP ਨੂੰ ਜਾਂ ਉੱਪਰਲੇ ਅਫਸਰਾਂ ਨੂੰ ਸਾਰੀ ਜ਼ਿੰਮੇਵਾਰੀ ਇਹ ਇਸ ਤਰ੍ਹਾਂ ਨਹੀਂ ਦੇ ਰਹੀ ਕਿ ਸਾਨੂੰ ਨਹੀਂ ਪਤਾ, ਸਾਨੂੰ ਤਾਂ ਭਾਈ ਪਰਫੋਰਮੈਂਸ ਚਾਹੀਦੀ ਹੈ। ਜਿਹੜਾ ਅਫਸਰ ਜਿੱਥੇ ਮਰਜ਼ੀ ਤੇਰਾ ਕੰਮ ਹੈ ਤੂੰ ਲਾ ਨਾ ਲਾ, ਸਾਨੂੰ ਤਾਂ ਓਵਰਆਲ ਪਰਫੋਰਮੈਂਸ ਚਾਹੀਦੀ ਹੈ। ਜੇ ਨਹੀਂ ਪਰਫੋਰਮੈਂਸ ਮਿਲੂਗੀ ਅਸੀਂ ਤੇਰੀ ਗਿਣਤੀ ਮਿਣਤੀ ਕਰਾਂਗੇ, ਤੈਨੂੰ ਜ਼ਿੰਮੇਵਾਰ ਠਹਿਰਾਵਾਂਗੇ। ਤੂੰ ਅੱਗੇ ਕਿਹਨੂੰ ਜ਼ਿੰਮੇਵਾਰ ਠਹਿਰਾਉਣਾ ਉਹ ਤੂੰ ਪਹਿਲਾਂ ਆਪਦਾ ਸੋਚ ਕੇ ਰੱਸ। ਇਸ ਤਰ੍ਹਾਂ ਦਾ ਮਾਡਲ ਤਿਆਰ ਕਰਨਾ ਪਏਗਾ, ਉਹ ਉੱਥੇ ਮੇਰਾ ਖਿਆਲ ਕਿਤੇ ਕੋਈ ਪ੍ਰੋਬਲਮ ਨਹੀਂ। ਅਫਸਰ ਤੇ ਸਰਕਾਰ ਵਿਚਾਲੇ ਵਿਸ਼ਵਾਸੀ ਲੱਗਦੀ ਹੈ ਧੰਨਵਾਲ ਸਾਹਿਬ, ਗੈਰ ਵਿਸ਼ਵਾਸਨ ਹੈਗਾ ਲੱਗਦਾ ਹੈ। ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਵਿਚਾਰ ਰੱਖਣ ਦਾ। ਧੰਨਵਾਦ ਜੀ, ਧੰਨਵਾਦ। ਦੋਸਤੋ ਮੇਰੇ ਨਾਲ ਜੁੜੇ ਹੋਏ ਸੀ ਪ੍ਰੋਫੈਸਰ ਅਨੰਤ ਸਿੰਘ ਧਾਲੀਵਾਲ ਸਾਹਿਬ। ਧਾਲੀਵਾਲ ਸਾਹਿਬ ਤੋਂ ਅਸੀਂ ਇਸ ਮਾਮਲੇ 'ਤੇ ਗੱਲਬਾਤ ਕੀਤੀ ਕਿਉਂਕਿ ਇਸ਼ੂ ਬੜਾ ਗੰਭੀਰ ਹੈਗਾ। ਧਾਲੀਵਾਲ ਸਾਹਿਬ ਨੇ ਜ਼ਿਕਰ ਕੀਤਾ ਕਿ ਨਿੱਤ ਖਬਰ ਆ ਜਾਂਦੀ ਹੈ ਥੋੜ੍ਹੇ ਦਿਨਾਂ ਬਾਅਦ ਕਿ ਅਫਸਰਸ਼ਾਹੀ ਦੇ ਵਿੱਚ ਵੱਡੀ ਜਿਹੜੀ ਹੈਗੀ ਤਬਦੀਲੀ ਸਰਕਾਰ ਵੱਲੋਂ ਕੀਤੀ ਗਈ ਹੈ। ਗੈਰ ਵਿਸ਼ਵਾਸੀ ਦਾ ਵੀ ਜ਼ਿਕਰ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਪੰਜਾਬ ਸਰਕਾਰ ਪਿਛਲੇ ਆਪਣੇ 7 ਮਹੀਨਿਆਂ ਦੇ ਤਜਰਬੇ ਤੋਂ ਕੁਛ ਸਿੱਖ ਕੇ ਜ਼ਰੂਰ ਅੱਗੇ ਆਪਣੇ ਸੁਹਿਰਦ ਤਰੀਕੇ ਨਾਲ ਵਧੇ। ਤੁਸੀਂ ਆਪਣੀ ਫੀਡਬੈਕ ਹਰ ਵਾਰ ਦਿੱਤਣਾ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਭੇਜੋ ਅਤੇ ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ ਲੋਕਰਨ ਪੰਜਾਬੀ। ਧੰਨਵਾਦ। ਥੈਂਕ ਯੂ ਜੀ।